ਹੈਲੋ ਫਰੈਂਡਸ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਤੁਹਾਡੇ ਫੇਵਰਿਟ YouTube ਚੈਨਲ ਦੇ ਵਿੱਚ, ਜਿਹਦਾ ਨਾਮ ਹੈ ਮੈਕ 1 ਟੈਕ 1, ਜੋ ਕਿ ਤੁਹਾਨੂੰ ਸਮੇਂ-ਸਮੇਂ 'ਤੇ ਮਕੈਨੀਕਲ ਅਤੇ ਟੈਕਨੀਕਲ ਐਸਪੈਕਟਸ ਦੀ ਜਾਣਕਾਰੀ ਦਿੰਦਾ ਰਹਿੰਦਾ ਹੈ। ਫਰੈਂਡਸ, ਤੁਹਾਡੇ ਵਿੱਚੋਂ ਕੁਝ ਸਬਸਕ੍ਰਾਈਬਰਸ ਦੀ ਇਹ ਮੰਗ ਸੀਗੀ ਕਿ ਸਰ ਮਾਰੂਤੀ ਸੁਜ਼ੂਕੀ ਆਰਟੀਗਾ ਦੇ ਵਿੱਚ ਰੂਟਸ ਦੇ ਵਾਈਬਰੋਸੋਨਿਕ ਹੌਰਨਸ ਕਿਵੇਂ ਲਗਾਏ ਜਾਂਦੇ ਨੇ, ਉਸ ਬਾਰੇ ਚਾਨਣਾ ਪਾਓ। ਤਾਂ ਉਸ ਵਿਸ਼ੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੈਂ ਇਹ ਵੀਡੀਓ ਬਣਾ ਰਿਹਾ ਹੈਗਾ। ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇਹ ਜਾਣਕਾਰੀ ਮਿਲੇਗੀ ਕਿ ਰੂਟਸ ਦੀ ਵਾਈਬਰੋਸੋਨਿਕ ਹੌਰਨਸ ਆਰਟੀਗਾ ਦੇ ਵਿੱਚ ਕਿਵੇਂ ਲਾਈਦੇ ਨੇ। ਸਭ ਤੋਂ ਪਹਿਲਾਂ ਫਰੈਂਡਸ, ਅਸੀਂ ਆਰਟੀਗਾ ਗੱਡੀ ਦਾ ਇਹ ਬੰਪਰ ਖੋਲਾਂਗੇ। ਤੁਸੀਂ ਦੇਖ ਸਕਦੇ ਹੋ ਇਹ ਬੰਪਰ ਖੁੱਲ੍ਹਾ ਹੋਇਆ ਹੈ। ਇਸ ਬੰਪਰ ਨੂੰ ਖੋਲ੍ਹਣ ਵਾਸਤੇ ਇੱਕ ਪੇਚ ਫਰੈਂਡਸ ਤੁਸੀਂ ਇੱਥੋਂ ਖੋਲ੍ਹਣਾ ਤੇ ਕੁਝ ਪੇਚ ਤੁਸੀਂ ਇੱਧਰੋਂ ਖੋਲ੍ਹਣੇ ਨੇ, ਤੇ ਇੱਕ ਪੇਚ ਫਰੈਂਡਸ ਇੱਧਰੋਂ ਦੀ ਨੀਚਿਓਂ ਤੁਸੀਂ ਖੋਲ੍ਹਣਾ ਹੈ। ਤੇ ਉਸ ਤੋਂ ਬਾਅਦ ਫਰੈਂਡਸ, ਆਰਟੀਗਾ ਗੱਡੀ ਦੇ ਵਿੱਚ ਦੋ ਹੌਰਨ ਦੇ ਵਾਸਤੇ ਆਲਰੇਡੀ ਜਗ੍ਹਾ ਬਣੀ ਹੁੰਦੀ ਹੈ। ਤਾਂ ਮੇਰਾ ਤੁਹਾਨੂੰ ਇਹ ਸੁਝਾਅ ਹੋਏਗਾ ਕਿ ਇਸ ਗੱਡੀ ਦੇ ਵਿੱਚ ਕੋਈ ਜ਼ਿਆਦਾ ਐਕਸਪੈਰੀਮੈਂਟ ਕਰਨ ਦੀ ਲੋੜ ਨਹੀਂ ਹੈਗੀ, ਔਰ ਅਸੀਂ ਆਰਾਮ ਨਾਲ ਜਿਹੜੀ ਹੌਰਨ ਲਗਾਉਣ ਦੀ ਜਗ੍ਹਾ ਆਲਰੇਡੀ ਕੰਪਨੀ ਦੁਆਰਾ ਦਿੱਤੀ ਗਈ ਸੀ ਇਸ ਗੱਡੀ ਦੇ ਵਿੱਚ, ਉਸ ਵਿੱਚ ਹੀ ਅਸੀਂ ਵਾਈਬਰੋਸੋਨਿਕ ਹੌਰਨਸ ਇੰਸਟਾਲ ਕਰ ਸਕਦੇ ਹਾਂ। ਹਾਈ ਟੋਨ ਵਾਲਾ ਫਰੈਂਡਸ ਮੈਂ ਉੱਪਰ ਰੱਖਿਆ ਹੋਇਆ, और लो टोन वाला हॉर्न मैं नीचे इत्थे लगाया होया। तुसी ज़रा गौर नाल वेखो। हॉर्न फ्रेंड्स किवें लगाने ने, उहदा बेसिक फंडा की है। जे तुसी वो डिटेल वीडियो देखना चाहते हो तो मेरे चैनल ते ऑलरेडी उपलब्ध हैगी है, तुसी वो जाके देख सकते हो। तो इस प्रकार फ्रेंड्स तुसी रूट्स के वाइब्रोसोनिक हॉर्नस मारुति सुजुकी आर्टिगा विच इंस्टॉल कर सकते हो। एक विशेष गल होर फ्रेंड्स, तुसी ये हॉर्न की वायरिंग करने वास्ते 2.5 mm की मोटी तार यूज़ करियो, ताकि फ्यूचर में किसी तरह की कोई दिक्कत ना आए। मैं भी इत्थे 2.5 mm की मोटी तार ही वरती हुई है। तो आओ फ्रेंड्स, हुण असीं इहदी आवाज़ सुन लीए, क्योंकि रूट्स के वाइब्रोसोनिक हॉर्नस की इंस्टालेशन तो बाद जदों तक असीं उहदी साउंड ना सुन लीए तो वीडियो च कोई मज़ा नहीं आएगा। स्टे ट्यून फॉर साउंड। तो फ्रेंड्स, मैं आशा करदा तुहानूं ये वीडियो पसंद आई होगी, जिहदे विच असीं जाणिआ कि मारुति सुजुकी आर्टिगा दे विच रूट्स के वाइब्रोसोनिक हॉर्नस असीं किस प्रकार और कित्थे इंस्टॉल कर सकते हैं। यह जी जानकारी नाल भरपूर वीडियोज़ देखने लई प्लीज़ लाइक करो तो शेयर करो और सबसक्राइब भी कर लो तुहाडे अपने यूट्यूब चैनल नूं, जिसका नाम है मैक 1 टैक 1। थैंक्स अ लॉट फॉर योर सपोर्ट। हैव ए गुड डे।